ਅੱਛਾ ਜੀ 16 ਪਿੰਡਾਂ ਦੇ ਵਿੱਚ ਵੇਖ ਲਓ ਕੋਈ ਜਿਹਦਾ ਕੋਈ ਝੋਨਾ ਕਿਤੇ ਕਿਤਾ ਤੁਹਾਨੂੰ 16 ਦੇ 16 ਪਿੰਡ 16 ਡੁੱਬ ਗਏ। ਪਿੰਡ 16 ਦੇ 16 ਹੀ ਡੁੱਬੇ। ਬਹੁਤ ਮਾੜੇ ਹਾਲਾਤ 16 ਪਿੰਡ ਆ 16 ਪਿੰਡਾਂ ਦੇ ਵਿੱਚ ਕੋਈ ਨਹੀਂ, ਇੱਥੇ ਵੀ ਮੇਦ ਕੋਈ ਨਹੀਂ। ਇੱਥੇ ਤੇ ਮੁੜ ਕੇ ਜਦੋਂ ਰੇਤਾ ਪੈ ਗਈ ਆ ਤੇ ਰੇਤਾ ਵੀ ਨਹੀਂ ਕਿਸੇ ਨੇ ਚੁੱਕਣ ਦੇਣੀ। ਰੇਤਾ ਤਾਂ ਪੈਣੀ ਜਿੱਥੋਂ ਮੂਹੇ ਹੋ ਗਏ ਆ ਉੱਥੇ ਤੇ ਰੇਤਾ ਪੈਣੀ ਆ ਨਾ। ਇੱਕ ਦਿਨ ਦਿੰਦੇ ਆ, ਇੱਕ ਦਿਨ ਦੇ ਕੇ ਵੀ ਰੇਤਾ ਲੈ ਜਾਓ। ਇੱਕ ਦਿਨ ਤੇ ਕਿੰਨੀ ਕੁ ਰੇਤਾ ਚੁੱਕੀ ਜਾਊਗੀ ਵੀ।